पशु मंडी किले वाली पंजाब कोई भी किसान जहाँ बॉर्डर एरिया की मंडी है, कैसी आपकी जेब आउट काम करती है वैसी गाय मिल जाएगी। ये गाय किसान ने जिसने ली है उससे बात करवाएंगे। अच्छी गाय है, 7-8 लीटर एक टाइम का दूध है। हाँ जी भाई जी, सत श्री अकाल जी। सत श्री अकाल जी। हाँ जी, अपनी जी ज्ञानी दवाई है तुसी? हाँ जी, इन्होंने दवाई है जी। ਤੁਹਾਡੇ ਨਾਲ ਹੀ ਆਇਆ हाँ ਕਿਹੜਾ जी। ਕਿਹੜਾ ਪਿੰਡ ਹੈ ਜੀ? ਹਰੀਨੋ ਪਿੰਡ ਹੈ ਜੀ, ਜ਼ਿਲ੍ਹਾ ਫਰੀਦਕੋਟ, ਸ਼ਹਿਰ ਕੋਟਕਪੂਰਾ। ਤੇ ਕਿਵੇਂ ਲੱਗੀ ਜੀ ਗਾਂ ਇਹ? ਗਾਂ ਬਹੁਤ ਚੰਗੀ ਹੈ ਜੀ। ਕਿੰਨੇ ਲਈ ਹੈ ਜੀ? ਇਹ 40,000 ਦੀ ਲਈ ਅਸੀਂ ਜੀ। ਠੀਕ ਹੈ ਜੀ, ਠੀਕ ਹੈ। ਤੇ ਕੋਈ ਵੀ ਕਿਸਾਨ ਇੱਥੇ ਪਸ਼ੂ ਕਦੋਂ ਮਰਜ਼ੀ ਆ ਸਕਦਾ, ਹਰੇਕ ਐਤਵਾਰ ਮੰਡੀ ਲੱਗਦੀ ਹੈ। ਇਹ ਮਹੀਨੇ 'ਚ 4 ਵਾਰੀ ਲੱਗਦੀ ਹੈ। ਠੀਕ ਹੈ ਜੀ, ਹਰ ਰੇਟ ਦਾ ਮਿਲ ਜਾਂਦੀ ਹੈ? ਹਰ ਰੇਟ ਦਾ 20,000 ਤੋਂ ਲੈ ਕੇ ਉੱਤਰ ਕੇ ਮਰਜ਼ੀ ਤੱਕ ਲੈ ਸਕਦਾ। ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ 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 ਵਧੀਆ ਗਾਂ ਮਿਲੀ ਜੀ ਇਹਨਾਂ ਨੂੰ। ਪਾਈ ਕਰਾ ਦੀ